ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ ਪਿਆਜ਼ ਵਾਲੇ ਪਰੌਂਠੇ। ਤੇ ਇਹਦੀ ਤੁਹਾਨੂੰ ਮੈਂ ਪਿਆਜ਼ ਵਾਲੇ ਪਰੌਂਠਿਆਂ ਦੀ ਤੁਹਾਨੂੰ ਮੈਂ ਸਾਰੀ ਮਸਾਲੇ ਦੱਸਦਾ। ਪਹਿਲਾਂ ਤੁਹਾਨੂੰ ਆਹ ਦੇਖੋ ਜੀ, ਆਪਾਂ ਆਟਾ ਗੁੰਨ ਲਿਆ। ਇਹ ਦੇਸੀ ਘਿਓ ਆ ਪਰੌਂਠੇ ਬਣਾਉਣ ਵਾਸਤੇ। ਤੇ ਇਹ ਆਪਾਂ ਲੈ ਲਿਆ ਨਮਕ 1 ਚਮਚ, 1 ਚਮਚ ਲਈ ਹੈ ਲਾਲ ਮਿਰਚ, 1 ਚਮਚ ਲਿਆ ਧਨੀਆ ਪਾਊਡਰ, 1 ਚਮਚ ਲਿਆ ਗਰਮ ਮਸਾਲਾ, 1 ਚਮਚ ਲਿਆ ਭੁੰਨਿਆ ਹੋਇਆ ਜੀਰਾ। ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਲ ਧਨੀਆ ਨਾ ਹੋਵੇ ਤੁਸੀਂ ਮੇਥੀ, ਸੁੱਕੀ ਮੇਥੀ, ਕਸੂਰੀ ਮੇਥੀ ਪਾ ਸਕਦੇ ਹੋ। ਅਜਵਾਇਣ ਪਾਣੀ ਹੈ ਵਿੱਚ। ਚਲੋ ਜੀ, ਤੁਹਾਨੂੰ ਹੁਣ ਮਿਕਸ ਕਰਕੇ ਦੱਸਣੇ ਆ। ਲਓ ਜੀ, ਆ ਦੇਖੋ, ਆ 1 ਕਿਲੋ ਲੱਸੀ ਲਈ ਹੈ। ਨਾਲ ਪਰੌਂਠੇ ਤੇ ਰੱਖਣ ਨੂੰ ਬਟਰ ਲਿਆ। ਪਹਿਲੇ ਆਪਾਂ ਪੇੜਾ ਬਣਾਉਣਾ, ਫਿਰ ਉਸ ਤੋਂ ਬਾਅਦ ਇਹਦੀ ਇੱਦਾਂ ਚਕਲੀ ਬਣਾਉਣੀ। ਚਕਲੀ ਬਣਾ ਕੇ ਫਿਰ ਇੱਦਾਂ ਇਹਨੂੰ ਥੋੜਾ ਜਿਹਾ ਵੇਲ ਲੈਣਾ। ਫਿਰ ਵਿੱਚ ਇਹਦੀ ਪਿਆਜ਼ ਦੀ ਸਟਫਿੰਗ ਕਰਨੀ। ਇਸ ਤਰ੍ਹਾਂ ਇਹਨੂੰ ਆਉਂ ਕਰ ਲੈਣਾ। ਫਿਰ ਆਪਾਂ ਇਹਨੂੰ ਆਉਂ ਕਰਕੇ ਇਸ ਤਰ੍ਹਾਂ ਕਰਕੇ ਇਹਨੂੰ ਬੰਦ ਕਰ ਦੇਣਾ। ਬੰਦ ਕਰਕੇ ਆਪਾਂ ਇੱਦਾਂ ਹੱਥ ਨਾਲ ਇਹਨੂੰ ਇੱਦਾਂ ਕਰ ਲੈਣਾ। ਫਿਰ ਇਹਦੀ ਇੱਦਾਂ ਇਹਦੀ ਚਕਲੀ ਬਣਾ ਲੈਣੀ। ਚਕਲੀ ਬਣਾ ਕੇ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਐਨ ਪੋਲੇ ਹੱਥਾਂ ਨਾਲ ਇਹਨੂੰ ਵੇਲਣਾ। ਜਿਹੜੇ ਪਿਆਜ਼ ਦਿਖਣ ਦੇ ਇਹਨਾਂ ਦੀ ਕੋਈ ਗੱਲ ਨਹੀਂ, ਇਹ ਦਿਖਦੇ ਹੀ ਬੜੇ ਮੋਟੇ। ਲਓ ਜੀ, ਸਾਡਾ ਪਰੌਂਠਾ ਹੋ ਗਿਆ ਤਿਆਰ। ਆਪਾਂ ਇਹਨੂੰ ਪਾਵਾਂਗੇ ਤਵੇ ਤੇ। ਲਓ ਜੀ, ਹੁਣ ਆਪਾਂ ਦੂਜਾ ਪਰੌਂਠਾ ਤਿਆਰ ਕਰਾਂਗੇ। ਉਹ ਵੀ ਇਸੇ ਤਰ੍ਹਾਂ ਹੀ ਬਣਾਵਾਂਗੇ। ਇਹ ਪਰੌਂਠਾ ਤੁਹਾਨੂੰ ਚੋਰਸ ਬਣਾ ਕੇ ਦੱਸਾਂਗੇ ਜੀ। ਗੋਲ ਬਣਾ ਲਿਆ, ਇੱਕ ਤੁਹਾਨੂੰ ਹੋਰ ਚੋਰਸ ਬਣਾ ਕੇ ਦੱਸਾਂਗੇ। ਜਿੰਨੀ ਦੇਰ ਸਾਡਾ ਇਹ ਪਰੌਂਠਾ ਪੱਕਦਾ ਉਨੀ ਦੇਰ ਤੁਹਾਨੂੰ ਦੂਜਾ ਪਰੌਂਠਾ ਤਿਆਰ ਕਰਕੇ ਦੱਸਦੇ ਹਾਂ। ਇਹਨੂੰ ਵੀ ਇਸੇ ਤਰੀਕੇ ਨਾਲ ਇੰਝ ਵੇਲ ਲੈਣਾ। ਇਹ ਤੁਹਾਨੂੰ ਚੋਰਸ ਪਰੌਂਠਾ ਬਣਾ ਕੇ ਦੱਸਾਂਗੇ। ਇੱਦਾਂ ਪਿਆਜ਼ ਪਾ ਲੈਣੇ, ਇੱਦਾਂ ਇਹਨੂੰ ਆਉਂ ਕਰ ਲੈਣਾ। ਲਓ ਜੀ, ਸਾਡਾ ਚੋਰਸ ਪਰੌਂਠਾ ਵੀ ਤਿਆਰ ਹੋ ਗਿਆ। ਲਓ ਜੀ, ਸਾਡਾ ਚੋਰਸ ਪਰੌਂਠਾ ਵੀ ਤਿਆਰ ਹੋ ਗਿਆ।
ਚਾਰਾਂ ਨੁਕਰਾਂ ਵਾਲਾ ਜਿਹਨੂੰ ਬੋਲਦੇ। ਲਓ ਜੀ ਇੱਧਰ ਸਾਡਾ ਪਰੌਂਠਾ ਵੀ ਤਿਆਰ ਹੋ ਗਿਆ। ਇਹਨੂੰ ਤਾਂ ਥੋੜਾ ਥੋੜਾ ਐਂਡ ਕਰਾਂਗੇ ਪ੍ਰੈਸ ਪਰੌਂਠੇ। ਲਓ ਜੀ ਸਾਡਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਲਓ ਜੀ ਆਪਾਂ ਹੁਣ ਇਹਨੂੰ ਪਾਵਾਂਗੇ ਡੱਬੇ ਦੇ ਵਿੱਚ। ਹੁਣ ਆਪਾਂ ਸਾਡਾ ਪਰੌਂਠਾ ਚੋਰਸ ਵੀ ਤਿਆਰ ਹੋ ਗਿਆ। ਹੁਣ ਤੁਹਾਨੂੰ ਇੱਕ ਪਰੌਂਠਾ ਹੋਰ ਬਣਾ ਕੇ ਦੱਸਾਂਗੇ। ਜਿਹੜਾ ਪਰੌਂਠਾ ਆਪਾਂ ਕਹਿੰਦੇ ਆ 3 ਨੁੱਕਰ ਵਾਲਾ, ਹੁਣ ਆਪਾਂ 3 ਨੁੱਕਰ ਵਾਲਾ ਪਰੌਂਠਾ ਬਣਾਵਾਂਗੇ ਤੇ ਉਹ ਤੁਹਾਨੂੰ ਦੱਸਾਂਗੇ। ਲਓ ਚਕਲੀ ਹੋ ਗਈ ਤਿਆਰ। ਆਪਾਂ ਹੁਣ ਇੱਧਰ ਪਰੌਂਠੇ ਵਾਲੇ ਵੀ ਪਹਿਲਾਂ ਦੇਖ ਲਈਏ। ਲਓ ਜੀ ਲਓ ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਪ੍ਰੈਸ ਕਰਨਾ ਆਪਣੀ ਖੁਰਪੀ ਨਾਲ। ਇਹਨੂੰ ਪੰਜਾਬੀ 'ਚ ਬੋਲਦੇ ਆ ਖੁਰਪੀ, ਕਈ ਲੋਕ ਬੋਲਦੇ ਆ ਪਲਟਾ। ਲਓ ਜੀ ਇਸੇ ਤਰ੍ਹਾਂ ਸਾਡਾ ਪਰੌਂਠਾ ਬਣ ਕੇ ਚੋਰਸ ਤਿਆਰ ਹੋ ਗਿਆ। ਲਓ ਜੀ ਇਹ ਪਰੌਂਠਾ ਬੰਦੇ ਤੁਹਾਨੂੰ 3 ਨੁੱਕਰ ਵਾਲਾ ਪਰੌਂਠਾ ਬਣਾਉਣਾ ਸਿਖਾਵਾਂਗੇ। ਆ ਦੇਖੋ ਜੀ ਇਹ ਪਿਆਜ਼ ਦੀ ਸਟਫਿੰਗ ਕਰਨ ਲੱਗੀ ਮੈਂ। ਆ ਦੇਖੋ ਧਿਆਨ ਨਾਲ ਇਸ ਤਰ੍ਹਾਂ ਇਹਨੂੰ ਕਰਨਾ, ਇੰਜ ਕਰਕੇ। ਆਪਾਂ ਆਉਂ ਕਰਦੇ ਇਹਨੂੰ ਵੀ ਉਸੇ ਸਟਾਈਲ 'ਚ ਬਣਾਉਣਾ। ਇੱਧਰ ਜੀ ਸਾਡਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਆਪਾਂ ਹੁਣ ਥੋੜਾ ਇਹਨੂੰ ਇਸ ਤਰ੍ਹਾਂ ਵੇਲਣਾ। ਲਓ ਜੀ ਸਾਡਾ ਪਰੌਂਠਾ ਬਣ ਕੇ ਵੀ ਤਿਆਰ ਹੋ ਗਿਆ। तो इस तरह स्टफिंग करनी विच आराम ना बनाना, पोले पोले हत्थां नाल वेलना, बल्कि काली नहीं करनी, सख्त हत्थां नाल नहीं वेलना, सिर्फ पोले पोले हत्थां नाल वेलना। लो जी साडा भी परोठा
टोस्ट परौंठा भी बन के तैयार हो गया। देखो जी आप इस तरह पलटांगे, पलट लिया। उसी तरह आप घ्यो लाता, मैनू भी इतना ही थोड़ा थोड़ा प्रेस करना। लो जी भी साडा परौंठा लो जी इस तरह ही इन्हू परौंठे को आप अपने डब्बे च पा लो। ठीक है जी। अच्छा जी मैं हूँ तुहानू 3 तरह के परौंठे बना के दसते हैं, तुसीं भी इस तरह ही बनाने जिस तरह मैं बनाए हैं। हुण तुहानू प्लेट च पा के इहदी चंगी तरह गार्निश करके दस। प्लेट च रखते हैं 3 परौंठे ते लस्सी का गिलास भी रखता। यह आप रखांगे हुण परौंठियां ते बटर। लो जी हुण साडी प्याज वाली परौंठियां दी रेसिपी बन के तैयार हो गई है। ते हुण तुसीं भी इस स्टाइल च बनानी है ते बना के खानी ते फिर देखियो कि कितना टेस्ट आया ते मैनूं कमेंट करके दस्सियो। साडी वीडियो लाइक करियो, शेयर करियो, साडे चैनल नूं सबसक्राइब करियो। थैंक यू जी, धन्नवाद, सत श्री अकाल।